ਥਾਣਾ ਸਮਾਲਸਰ ਦੇ ਅਧੀਨ ਆਉਂਦੇ ਰੋਡੇ ਕਾਲਜ ਦੇ ਨਜ਼ਦੀਕ ਅੱਜ ਉਸ ਵੇਲੇ ਨਾਮੋਸ਼ੀ ਫੈਲ ਗਈ ਜਦੋਂ ਤਿੰਨ ਵਾਹਨਾਂ ਦੀ ਆਪਸ ਦੇ ਵਿਚ ਜ਼ੋਰਦਾਰ ਟੱਕਰ ਹੋ ਗਈ। ਕੋਟਕਪੁਰਾ ਸਾਈਡ ਤੋਂ ਆ ਰਹੀ ਖਟੜਾ ਬੱਸ ਸਕਾਰਪੀਓ ਗੱਡੀ ਨੂੰ ਓਵਰਟੇਕ ਕਰ ਰਹੀ ਸੀ, ਜਿਸ ਵੇਲੇ ਪਿੱਛੇ ਤੋਂ ਆ ਰਹੀ ਤੇਜ਼ ਰਫ਼ਤਾਰ ਡੱਬ ਵਾਲੀ ਕੰਪਨੀ ਦੀ ਬੱਸ ਨੇ ਜ਼ੋਰਦਾਰ ਖਟੜਾ ਬੱਸ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਖਟੜਾ ਬੱਸ ਬੇਕਾਬੂ ਹੋ ਕੇ ਅੱਗੇ ਤੋਂ ਆ ਰਹੇ ਕੈਂਟਰ ਦੇ ਵਿਚ ਜਾ ਵੱਜੀ। ਇਹ ਘਟਨਾ ਸਵੇਰੇ 8 ਵਜੇ ਦੀ ਦੱਸੀ ਜਾ ਰਹੀ ਹੈ। ਘਟਨਾ ਇੰਨੀ ਖਤਰਨਾਕ ਸੀ ਕਿ ਖਟੜਾ ਬੱਸ ਦੇ ਵਿਚ ਸਾਰੀਆਂ ਸਵਾਰੀਆਂ ਜ਼ਖਮੀ ਹੋ ਗਈਆਂ। ਆਸ ਪਾਸ ਦੇ ਖੇਤਾਂ ਦੇ ਵਿਚ ਕੰਮ ਕਰ ਰਹੇ ਲੋਕਾਂ ਦੇ ਦੱਸਣ ਦੇ ਮੁਤਾਬਿਕ ਧੁੰਦ ਪੈਣ ਦੇ ਬਾਵਜੂਦ ਵੀ ਦੋਵੇਂ ਬੱਸਾਂ ਤੇਜ਼ ਰਫ਼ਤਾਰ ਸਨ, ਜਿਸ ਦੇ ਕਾਰਨ ਜਦੋਂ ਖਟੜਾ ਬੱਸ ਨੇ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਇਹ ਹਾਦਸਾ ਵਾਪਰ ਗਿਆ। ਖਟੜਾ ਬੱਸ ਦੇ ਕੰਡਕਟਰ ਨੇ ਦੱਸਿਆ ਕਿ ਪਿੱਛੇ ਤੋਂ ਆ ਰਹੀ ਡੱਬ ਵਾਲੀ ਬੱਸ ਇੰਨੀ ਕੁ ਜ਼ਿਆਦਾ ਤੇਜ਼ ਸੀ ਕਿ ਉਨ੍ਹਾਂ ਦੀ ਬੱਸ ਦੇ ਪਿੱਛੋਂ ਦੀ ਟੱਕਰ ਮਾਰਨ ਦੇ ਨਾਲ ਉਨ੍ਹਾਂ ਦੀ ਬੱਸ ਕੈਂਟਰ ਨੂੰ 40 ਫੁੱਟ ਤੱਕ ਦੂਰ ਧੱਕ ਕੇ ਲੈ ਗਈ। ਇਸ ਵੇਲੇ 30 ਦੇ ਕਰੀਬ ਸਵਾਰੀਆਂ ਦੇ ਜ਼ਖਮੀ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ, ਜਿਸ ਦੇ ਵਿਚ ਕੈਂਟਰ ਦਾ ਡਰਾਈਵਰ ਗੰਭੀਰ ਜ਼ਖਮੀ ਹੈ। ਜਦੋਂ ਇਸ ਸਬੰਧੀ ਤਫਤੀਸ਼ੀ ਅਫਸਰ ਨਾਇਬ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਨੇ ਦੱਸਿਆ ਕਿ ਪੁਲਿਸ ਮੌਕੇ ਦੇ ਉੱਤੇ ਘਟਨਾ ਵਾਲੀ ਜਗ੍ਹਾ ਦੇ ਉੱਤੇ ਪਹੁੰਚ ਚੁੱਕੀ ਹੈ ਅਤੇ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਮਲਕੀਤ ਸਿੰਘ ਬਰਾੜ ਪਿੰਡ ਰਾਜਿਆਂ, ਇਹ ਜਿਹੜਾ ਐਕਸੀਡੈਂਟ ਹੋਇਆ ਕਦੋਂ ਹੋਇਆ ਤੇ ਇਹ 8 ਵਜੇ ਸੀ, 8 ਕੁ ਦਾ ਟਾਈਮ ਹੋ, ਤਕਰੀਬਨ 8 ਕੁ 5-10 ਮਿੰਟ ਮਾੜਾ ਮੋਟਾ ਹੋ ਸਕਦਾ। ਸਾਡਾ ਖੇਤ ਆ, ਪੱਠੇ ਲੈਣ ਆਏ ਸੀ, ਅੱਧਾ ਘੰਟਾ ਪਹਿਲਾਂ ਦੇ ਇੱਥੇ ਆ, ਦੋਨੇ ਸਾਡੇ ਬੱਚੇ ਟੀਚਾ ਉਹਨਾਂ ਦਾ ਸਵਾਰੀ ਠੀਕ ਆ। ਕਿੰਨੇ ਕੁ ਬੰਦੇ ਇਸ ਐਕਸੀਡੈਂਟ ਵਿੱਚ ਜ਼ਖਮੀ ਹੋਏ? ਜ਼ਖਮੀ ਕੈਂਟਰ ਵਾਲੇ ਦੀ ਲੱਤ ਲਮਕਦੀ, ਐਂਬੂਲੈਂਸ ਚ ਲੱਦਿਆ, ਬਾਕੀ ਸਵਾਰੀਆਂ ਅੱਧੀਆਂ ਤੋਂ ਜ਼ਿਆਦੇ ਦੇ ਸੱਟਾਂ, ਜਾਨੀ ਨੁਕਸਾਨ ਤੋਂ ਸਾਰੇ ਬਚ। ਕੀ ਤੁਹਾਨੂੰ ਲੱਗਦਾ ਵੀ ਔਰਬਟ ਖਟੜਾ ਚ ਵੱਜ ਗਈ, ਖਟੜਾ ਵਾਲੇ ਨੇ ਕੈਂਟਰ ਚੁੱਕ ਕੇ ਧੱਕ ਕੇ ਲਏ। ਤੁਹਾਡਾ ਹਰਮਨਜੀਤ ਸਿੰਘ ਜੀ, ਤੁਸੀਂ ਬੱਸ ਦੇ ਵਿੱਚ ਸੀਗੇ? ਹਾਂਜੀ, ਮੈਂ ਕੰਡਕਟਰ ਹਾਂ ਬੱਸ ਦਾ। ਐਕਸੀਡੈਂਟ ਹੋਣ ਦਾ ਕੀ ਕਾਰਨ ਬਣਿਆ? ਹੋਣ ਦਾ ਕਾਰਨ ਜੀ, ਇੱਕ ਤਾਂ ਧੁੰਦ, ਨੰਬਰ 2 ਤੇ ਔਰਬਿਟ ਸਾਡੇ ਪਿੱਛੇ ਆ ਰਹੀ ਸੀ, ਅਸੀਂ ਆਪਦੀ ਸਾਈਡ ਤੇ ਜਾ ਰਹੇ ਸੀ, ਮੂਹਰੋਂ ਕੈਂਟਰ ਵਾਲਾ ਆਪਦੀ ਸਾਈਡ ਤੇ ਸੀ, ਜਦੋਂ ਅਸੀਂ ਓਵਰਟੇਕ ਕਰਨ ਲੱਗੇ ਦੂਜੀ ਗੱਡੀ ਨੂੰ, ਮੂਹਰੇ ਆਪਣੇ ਸਕਾਰਪੀਓ ਜਾ ਰਹੀ ਸੀ, ਉਹਨੂੰ ਓਵਰਟੇਕ ਕਰਨ ਲੱਗੇ, ਮਗਰੋਂ ਓਰਬਿਟ ਵਾਲੇ ਨੇ ਮਗਰੋਂ ਠੋਕੀ ਜੀ, ਉਹਦੇ ਨਾਲ ਕੈਂਟਰ ਵਾਲੇ ਦੇ ਲੱਗੀ, ਕੈਂਟਰ ਨਾਲ ਦੇ 40 ਫੁੱਟ ਖੜੀਸ ਦੇ ਲੈ ਗਿਆ। ਨਹੀਂ, ਤੁਸੀਂ ਕਿਹੜੀ ਗੱਡੀ ਓਵਰਟੇਕ ਕਰਨ ਲੱਗੇ ਸੀ? ਅਸੀਂ ਤਾਂ ਮੂਹਰੇ ਉਹ ਸੀਗੀ ਜੀ, ਆਪਣੇ ਸਕਾਰਪੀਓ ਸੀ, 40 ਸੀਗੇ, ਓਵਰਟੇਕ ਨਹੀਂ, ਮਾੜਾ ਮੋਟਾ ਹੀ ਸੀਗਾ, ਫਰਕ ਜ਼ਿਆਦਾ ਨਹੀਂ, ਰੋਡ ਦੇ ਉੱਤੇ ਸੀ। ਲਗਭਗ ਕਿੰਨੀ ਸਪੀਡ ਹੋਊਗੀ ਤੁਹਾਡੀ ਬੱਸ? ਸਾਡੀ 40 ਦੀ ਸਪੀਡ ਸੀ, 35-40 ਦੀ। ਧੁੰਦ ਚ ਕੀ ਸਪੀਡ ਹੁੰਦੀ ਹੈ ਜੀ? ਕਿੰਨੀਆਂ ਸਵਾਰੀਆਂ ਜ਼ਖਮੀਆਂ? ਸਵਾਰੀ ਹੈਗੀਆਂ ਜੀ 25-30 ਸਵਾਰੀਆਂ ਜ਼ਖਮੀਆਂ। ਕਿੱਥੋਂ ਤੋਂ ਕਿੱਥੇ ਜਾ ਰਹੀ ਸੀ ਬੱਸ ਤੁਹਾਡੀ? ਬਠਿੰਡਾ ਤੋਂ ਹੁਸ਼ਿਆਰਪੁਰ ਜੀ। ਹਾਂਜੀ ਨਾਇਬ ਸਿੰਘ, ਜਿਹੜਾ ਅੱਜ ਕਾਲਜ ਦੇ ਨੇੜੇ ਐਕਸੀਡੈਂਟ ਹੋਇਆ ਉਹਦੀ ਕੀ? ਉਹ ਤਾਂ ਅੱਜ ਇੱਕਦਮ ਮੌਸਮ ਖਰਾਬ ਸੀਗਾ ਜੀ, ਧੁੰਦ ਵੱਧ ਸੀਗੀ, ਅਤੇ ਜਿਹੜੀ ਖਟੜਾ ਬੱਸ ਉਹ ਮੁਕਤਸਰ ਸਾਈਡ ਤੋਂ ਆ ਰਹੀ ਸੀਗੀ, ਅਤੇ ਪਿੱਛੇ ਡੱਬ ਵਾਲੀ ਬੱਸ ਜਿਹੜੀ ਵੀ ਉਹਦੇ ਬੈਕ ਸਾਈਡ ਪਿੱਛੇ ਆ ਰਹੀ ਸੀਗੀ, ਅੱਗੇ ਮੋਗਾ ਸਾਈਡ ਤੋਂ ਕੈਂਟਰ ਆ ਰਿਹਾ ਸੀਗਾ। ਇਹ ਜਿਹੜੀ ਖਟੜਾ ਬੱਸ ਉਹਨੂੰ ਕ੍ਰੋਸ ਕਰਨ ਲੱਗੀ ਅਤੇ ਜਿਹੜੀ ਪਿੱਛੋਂ ਬੱਸ ਆ ਰਹੀ ਸੀ ਡੱਬ ਵਾਲੀ, ਉਹਨੇ ਪਿੱਛੋਂ ਲਿਆ ਉਹਦੇ ਬੈਕ ਸਾਈਡ ਦੇ ਵਿੱਚ ਮਾਰੀ ਬੱਸ ਦੇ, ਜਿਹਦੇ ਵਿੱਚ ਉਹ ਕੈਂਟਰ ਨਾਲ ਟਕਰਾ ਗਈ। ਕੈਂਟਰ ਦਾ ਵੀ ਕਾਫੀ ਨੁਕਸਾਨ ਹੋ ਗਿਆ, 2 ਗੱਡੀਆਂ ਦਾ, 20-25 ਜਿਹੜੀਆਂ ਸਵਾਰੀਆਂ ਦੇ ਕਰੀਬ ਜਿਹੜੀਆਂ ਸੱਟਾਂ ਲੱਗੀਆਂ, ਕੈਂਟਰ ਚਾਲਕ ਦੇ ਵੀ ਕਾਫੀ ਸੱਟ ਲੱਗੀ। ਹੁਣ ਤੁਸੀਂ ਕੀ ਕਾਰਵਾਈ? ਅਸੀਂ ਉੱਥੇ ਮੌਕੇ ਤੇ ਗਏ, ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਆ ਜਿਹੜੀ 108 ਆ ਗਈ ਹੈ, ਉਹਦੇ ਰਾਹੀਂ ਕੁਛ ਉਹਨਾਂ ਦੀ ਟੂਲ ਪਲਾਜ ਵਾਲਿਆਂ ਦੀ ਆ ਗਈ ਸੀ, ਉਹ ਆਪਣੀ ਆਪਣੀ ਗੱਡੀ, ਉਹਦੇ ਰਾਹੀਂ ਉਹਨਾਂ ਨੂੰ ਐਡਮਿਟ ਕਰਾਤਾ। ਹੁਣ ਮੈਂ ਦੁਬਾਰਾ ਉੱਥੇ ਜਾ ਰਿਹਾ ਹੋਸਪਿਟਲ ਦੇ ਉੱਤੇ ਵੇਖਦਾ, ਕਾਰਵਾਈ ਹੋ ਗਈ ਨਾ ਲਿਆ।
ਬਿਊਰੋ ਰਿਪੋਰਟ, ਜਗਤ ਸੇਵਕ, ਵੈਬ ਟੀਵੀ।